ਪਿੱਛੋਂ ਚੱਕ ਚੱਕ ਨਾ ਕਹਿੰਦੇ ਮੂੰਹ ਤੇ ਮਾਰਨੀ ਤੇਰੇ ਫੋਨ ਫੇਕੀ ਅੰਨਾ ਏ मां तू ही 4 घंटे हैं ਤੈਨੂੰ ਮੈਂ ਬੁਲਾਇਆ ਮੈਂ ਪੁੱਛਿਆ ਕੁਛ ਤੈਨੂੰ ਮੈਂ 4 घंटे का ਤੇ ਮੈਂ ਕਰਾਂ ਕੋਈ ਚਾਰਜ ਰੁਕਣ ਨਹੀਂ ਹੈ ਨਿਕਲ ਜਾ ਕਾਦਾ ਕਿੰਨੀ ਠੰਡੀ ਹਵਾ ਆਈ ਪਿੱਛੋਂ और गांव का बहन ਕਿਉਂ नंगना नंगना के ਵਾ ਅੱਗੇ ਕਰ ਦੇ ਬੇੜ ਮਾਰ ਪਿੱਛੋਂ ਚੱਕ ਚੱਕ ਨਾ ਕਹਿੰਦੇ ਮੂੰਹ ਤੇ ਮਾਰਨੀ ਤੇਰੇ ਫੋਨ ਫੇਕੀ और ਅੰਨਾ ਏ ਪਤਾ ਨਹੀਂ ਕਿਹੜਾ ਸਾਨ ਕਰਨ ਡਿਆ ਕੰਮ ਕਰਕੇ करते हैं ਵੱਜੇ ਚ ਪੇੜੋ ਪਰ ਡਿੱਗੇਗਾ ਜਾ ਕੇ ਬੜਾ ਭੂਏ ਚੜ ਗਿਆ मार ਕੀ ਆ डॉटन ਚਟਦਾ ਨਹੀਂ ਭੁੱਖ ਲੱਗੀ ਉਹ ਗੂੰ ਖਾਣਾ ਲੋਕਾਂ ਦਾ ਹੈਗਾ ਹੀ ਆ ਖੜੀ ਰਿਹਾ ਤੂੰ ਹੀ ਸਾਰੇ ਮਗਰ ਕੱਪੜੇ ਖਰਾਬ ਕਰਾਉਣ ਨਹੀਂ ਹੈ
ਪਾ ਓਏ ਉਹ ਪਲਾ ਪਾ ਪੱਲੇ ਬਨੇ ਆਲਾ ਪਾ ਪਾ ਦੇ ਸੋ ਕੀ ਲੈਣਾ ਨਹੀਂ ਹੱਤੋ ਹੱਤੋ ਕੀ ਲੈਣਾ ਆ ਨਜ਼ਦੀਰੀ ਘੜੂ ਘੜੂ ਕਰਨ ਡਈ ਕੀ ਲੈਣਾ ਹਾਂ ਹੂੰ ਕਰਦੀ ਗਈ ਸੀ